हाँ जी सत श्री अकाल सारिਆਂ ਨੂੰ ਕਿੱਦਾਂ ठीक ठाक हो आई होप सारे चढ़दी कला जी होणगे। सो ਅਸੀਂ ਜਾ ਰਹੇ ਸੀ ਆਪਣੇ ਲੋਕੇਸ਼ਨ ਵੱਲ ਨੂੰ ਇਪੋ ਤਾਈਪਿੰਗ ਤੋਂ ਇਪੋ ਜਾ ਰਹੇ ਸੀ ਤੇ ਜਿਹੜਾ ਰਸਤੇ ਦਾ ਮੰਜ਼ਰ ਸੀ ਤੇ ਕਮਾਲ ਦਾ ਤੇ ਮੈਂ ਸੋਚਿਆ ਵੀ YouTube ਦੀ ਫੈਮਿਲੀ ਜਿਹੜੀ ਆਪਣੀ ਹੈਗੀ ਆ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੀਦਾ ਕਿਉਂਕਿ ਕੁਦਰਤ ਦਾ ਨਜ਼ਾਰਾ ਦਿਖਾਉਣਾ ਚਾਹੀਦਾ ਬਹੁਤ ਜ਼ਰੂਰੀ ਹੈ ਜੀ। ਤੇ ਸਾਡੇ ਵੀਰ ਜੀ ਹਾਂਜੀ ਆਹ ਬੈਠੇ ਸੀ ਇਹ ਸਾਡੇ ਆਪਣੇ ਡਰਾਈਵਰ ਬ੍ਰਦਰ ਸਾਡੇ ਆਪਣੇ ਬੜੇ ਪਿਆਰ ਵਾਲੇ ਨੇ ਤੇ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਕੁਦਰਤ ਦਾ ਤੁਸੀਂ ਵੀ ਦੇਖੋ ਮਾੜਾ ਜਿਹਾ ਰੇਨਿੰਗ ਹੋ ਰਹੀ ਹੈ ਤੇ ਕੀ ਬਾਤ ਹੈ।